ਖੱਜਲ ਖੁਆਰੀ ਤੋਂ ਬਾਅਦ ਤੇ ਆਪਾਂ ਨੂੰ ਬੋਰਡਿੰਗ ਪਾਸ ਮਿਲ ਗਏ ਆ ਤੇ ਜਿੰਨੇ ਵੀ ਪਲੇਨ ਆ ਵਿਸਤਾਰਾ ਇੱਧਰ ਲੱਗਾ ਹੈ ਤੇ ਤਿੰਨ 에ਅਰ ਇੰਡੀਆ ਦੇ ਲੱਗੇ ਹੋਏ ਆ ਐਸੇ ਕਿੰਨੀ ਜ਼ਰੂਰਤ ਨਹੀਂ ਹੈ ਜਿੰਨੇ ਵੀ ਡਾਕੂਮੈਂਟ ਸਭ ਜਾਏਗੇ ਆਪ ਕਿਸੇ ਪਾਸ ਕੋਲ ਨਹੀਂ ਐਸੇ ਰੋਕਣ ਕੇ ਲਈ ਚਲੀ ਫਟਾਫਟ ਚਲੀ ਇਸ ਆ ਵਾਲਾ ਆਪਣਾ ਪਲੇਨ ਲੱਗਾ ਹੋਇਆ ਆ फ्लाइट हो गई है लैंड आफ्टर 13-13.5 घंटे लैंड हो गई सी 7:45 ही सवेर दे इत्थे ऑस्ट्रेलियन टाइम ते असी इत्थों जिहड़ी आपां अमृतसर तो फ्लाइट मिस कीती है ना क्योंकि इन्हां दा इन्हां ते ट्रस्ट नहीं कर सकते एयर इंडिया वालों ते तो जिहड़ी फ्लाइट आपां मिस कीती सी ते ओह हुण उत्थे चैक इन ओ एयर इंडिया के काउंटर ते जाके ते उत्थों उन्होंने कहा है कि दिता आ एक मैनू उन्होंने पेपर जिहा दिता मैं जेब च पाया हुण ते ओह पेपर अगे आके दिखाउणा आ ते ओह जाणा आ क्योंकि ओह कहिंदे तुसीं मिस कीती आ इहदे करके फ्लाइट शो नहीं हो रही सो उहदे चक्कर दे विच होपफुली हुण काम बन गया जाके देखदे आ बट मैं इन्ना कहना चाहूँगा कि एयर इंडिया दे विच तुसीं कदे भी ना आयो कदे भी ऑनेस्ट रिव्यू आ इहदे विच कदी ना आयो मैं तां टिकट भी ऑन दी स्पॉट लई सी जिहदे करके मैनू पैसे भी काफ़ी पे किए मैं टिकट दे ते उहदे नाल चंगा तां मैं एमीरेट्स आ जांदा ते आराम ना आउंदा बट चलो कोई नहीं हुण जिद्दां भी हो गया जो हो गया नैक्सट टाइम तो आपां इह इस एयरलाइन दे विच नहीं आवांगे ते हुण आ सारा काम करवाउने आ ते फटाफट आपां फ्लाइट लईए क्योंकि बोर्डिंग थोड़े टाइम नहीं होने वाली आ सो गाइज़ एयर इंडिया का हाल देख लो तुसीं इदां लड़ाइयां हो रही एयर इंडिया दे विच खज्जल खुआरी तो बाद बोर्डिंग पास मिल गया रेडी हो गया सारा कुछ थैंक गॉड ये सारा काम होया इन्नी कु ज़्यादा खज्जल खुआरी हुई है ना तुम पुछो ना सारा काम कराते कराते चक्कर पै गया तो ये जिहड़ी फ्लाइट मिस करनी है जे तुसीं मिस करनी है तो तुहानूं थोड़ा जिहा उत्थों काउंटर तो दोबारा सैट करवानी पैंदी है तो वैसे तो ना मिस करो जे इदां दी होवे क्योंकि तुहानूं सारा कुछ दोबारा सैट करवाना पैंदा है टिकट तुहानूं रीइशू करदे आ उह सो टिकट उन्होंने रीइशू करके दित्ती आपां सारा काम इधरों करवा लिया हुण बोर्डिंग पास मिल गया तो टाइम अपने तो हुण सिर्फ 2 घंटे रह गए आ तो 1 घंटा बोर्डिंग आ नहीं तो 1 घंटा ही अपन अंदर रह गया कुछ जाके खाने हैं इन्नी कु ज़्यादा भुख लगी है ना वैसे तुम सोच नहीं सकते आप जाना गेट नंबर 9 तो आप चलते हैं गेट नंबर 9 तो अगे जाके देखते हैं तो इतने दिल्ली एयरपोर्ट वड्डा भी है 15-20 मिनट तुर के गेट तक जाने भी लग जाने सो कोई नहीं चलो फाइनली जो काम बन जाता है फिर टेंशन सारिया तुम्हें पता भुल ही जाए हूँ चलते हैं फ्लाइट फटते हैं जाके तो जाके पहले खाने यार कुछ भुख बहुत लगी आप जाने सिक्योरिटी चैक वाल उधरली साइड इधरों सिक्योरिटी चैक कराने तो फिर 5-10 मिनट लगने तो फिर निकलते हैं तो फाइनली 15 मिनट लग गया तो सिक्योरिटी चैक अपना डन हो गया तो अपना जो सूटकेस आ भी मिल गया सारा समान बेच पाया दोबारा जैकट भी उन्होंने लहाई सी जैकट भी चैक की तो हूँ आ गए आप जाना गेट नंबर 9 से गेट नंबर 9 से चलते हैं तो उस तो पहले खाने 1 तो 26 गेट सारे इधर ही आ प्लेन इधर लगे हुए हैं तुम देख सकते हैं जिन्हें भी प्लेन है विस्तारा इधर लगे हुआ 3 एयर इंडिया के लगे हुए हैं खाने वाला आई थिंक इन्होंने सारा उपरले लैवल से बनाया वो जाके देखते हैं वॉशरूम करने आया से इधर ऑलरेडी क्लीनिंग चल रही उन्होंने बंद किया हुआ है तो जो लॉन्ज में जाना है तुम तो लॉन्ज गाइज इधरली साइड आ तो लॉन्ज तुम जा सकते हैं पर मेरे तो हूँ टाइम रह ही नहीं गया क्योंकि इन्नी ही खज्जल खुआरी हुई सो हूँ सिर्फ अपने को 1/2 घंटा या 40 मिनट ही रह गया सो हूँ आप जाके उपर कुछ खाने पीने खा के तो उस तो बाद फिर टाइम निकल जाना क्योंकि गेट पर भी पहुँचना है गेट पर पहुँचने 15-20 मिनट लग जाने 15-20 मिनट खाने लग जाने सो टाइम अपने तो हम लिमिटेड ही रह गया ट्रैवलिंग ये वाली काफ़ी लंबी लग रही है मैनू क्योंकि इंडो कैनेडियन के विच भी आए तो उस तो बाद मैं इतने स्टे करनी पई तो फिर रुकना पिया फिर टिकट का रौला सी इशू सी काफ़ी 1-2 इशू से जिन्हें करके टाइम मेरा बहुत खराब होया बट कोई चक्कर नहीं हूँ लॉन्च वाला करते हैं आप कैंसल तो खाने वाला प्रोग्राम करते हैं पहला उस तो बाद उस तो पहला आप जाके गेट पर बहने कि दूर गेट आ फिर हिसाब न फिर
ਖਾਣ ਨਿਕਲਦੇ ਆ। ਆ ਬਾਤ ਹੈ ਬਾਬਾ ਰਾਮਦੇਵ ਦਾ ਇਹਨਾਂ ਨੇ ਸਪੈਸ਼ਲ ਬਣਾਇਆ ਇੱਥੇ ਪਤੰਜਲੀ ਸਟੋਰ। ਜੇ ਕਿਸੇ ਨੇ ਕੋਈ ਲੈਣਾ ਤਾਂ ਜੇ ਕਿਸੇ ਦੇ ਘਰਦਿਆਂ ਨੇ ਕੋਈ ਲੈਣਾ ਇੱਥੋਂ ਪਤੰਜਲੀ ਸਟੋਰ ਤੋਂ ਲੈ ਸਕਦੇ ਆ। Few minutes later ਆ ਉੱਪਰਲੇ ਲੈਵਲ ਤੇ ਆ ਗਏ ਆ ਇੱਥੇ ਖਾਣ ਨੂੰ। ਇੱਥੇ ਦਿੱਲੀ ਸਟਰੀਟ ਆ, ਦਿੱਲੀ ਸਟਰੀਟ ਤੇ ਬੈਰੀਕੋ, ਸਬਵੇ, ਡੋਮੀਨੋਜ਼, ਮੈਕਡੋਨਲਡ, KFC, ਇਡਲੀ ਐਂਡ ਕਰੀ ਕਿਚਨ ਤੇ ਪਿੱਛੇ ਇੱਕ ਦੋ ਕੈਫੇਜ਼ ਵੀ ਹੈਗੇ ਆ। ਪਰ ਦੇਖਦੇ ਹਾਂ ਕਿ ਆਪਾਂ ਕੁਇਕ ਆਪਾਂ ਚੱਕੀਏ ਸਮਾਨ ਇੱਥੋਂ। ਮੈਕ ਮਹਾਰਾਜਾ ਬਰਗਰ ਇੱਥੋਂ ਲਿਆ ਆ, ਇਹ ਲਾਸਟ ਟਾਈਮ ਖਾ ਨਹੀਂ ਹੋਇਆ ਸੀ ਅਤੇ ਇਹ ਮਹਾਰਾਜਾ ਬਰਗਰ ਕਰਦੇ ਆ ਟਰਾਈ, ਛੋਟੇ ਹੁੰਦੇ ਖਾਂਦੇ ਹੁੰਦੇ ਸੀ ਅਤੇ ਹੁਣ ਮੈਂ ਕਿਹਾ ਇਹਦਾ ਟੇਸਟ ਜਾਂਦੇ ਜਾਂਦੇ ਇੰਡੀਆ ਤੋਂ ਇਹਦਾ ਟੇਸਟ ਕਰ ਹੀ ਜਾਈਏ ਅਤੇ ਹੁਣ ਇਹਦਾ ਟੇਸਟ ਦੇਖਦੇ ਹਾਂ ਕਰਕੇ। ਪਹੁੰਚ ਕੇ ਗਏ ਆਪਾਂ ਗੇਟ 9 'ਤੇ, ਫਾਈਨਲੀ 10 ਮਿੰਟ ਦੀ ਵੋਕ ਕੀਤੀ ਆ ਅਤੇ ਉੱਥੋਂ ਖਾ ਪੀ ਲਿਆ ਵਧੀਆ ਟਾਈਮ ਸਿਰ ਖਾ ਪੀ ਲਿਆ ਕਿ ਅੰਦਰ ਤਾਂ ਵੈਸੇ ਪਲੇਨ 'ਚ ਮਿਲਣਾ ਆ, ਪਰ ਮੈਂ ਪਹਿਲਾਂ ਹੀ ਆਪਣਾ ਢਿੱਡ ਭਰ ਲਿਆ ਕਿ ਹੁਣ ਇੱਥੋਂ ਆਪਾਂ ਚੜ੍ਹਨਾ ਅਤੇ ਇੱਥੇ ਵੇਟ ਕਰਦੇ ਹਾਂ। ਆਪਣੇ ਕੋਲ ਹੈਗਾ ਆ ਟਾਈਮ 30-40 ਮਿੰਟ, ਆਈ ਥਿੰਕ ਆਪਣਾ ਪਲੇਨ ਉਹ ਵਾਲਾ ਲੱਗਾ ਆ ਅੱਗੇ। ਵੈਸੇ ਅੰਦਰ ਇੰਨੀਆਂ ਖਾਣ ਨੂੰ ਆਪਸ਼ਨਸ ਨਹੀਂ ਸੀਗੀਆਂ ਜਿੰਨੀਆਂ ਉੱਥੇ ਸੀਗੀਆਂ। ਹਜੇ ਤੱਕ ਓਪਨ ਨਹੀਂ ਹੋਇਆ ਗੇਟ ਅਤੇ 1 ਘੰਟਾ ਰਹਿ ਗਿਆ ਬੋਰਡਿੰਗ ਹੋਣ ਨੂੰ। Few minutes later ਫਾਈਨਲੀ ਹੁਣ ਟਾਈਮ ਆ ਗਿਆ ਬੋਰਡਿੰਗ ਕਰਾਉਣ ਦਾ। ਇੱਥੇ ਬੈਠੇ ਸੀ ਕਾਫੀ ਦੇਰ, ਆਹ ਹੋਰ ਲਾਈਨ ਜਾ ਰਹੀ ਆ ਆਪਣੀ ਇੱਧਰਲੀ ਲਾਈਨ ਆ ਅਤੇ ਆਪਾਂ ਬੋਰਡਿੰਗ ਕਰਾਉਂਦੇ ਹਾਂ ਅਤੇ ਬੋਰਡਿੰਗ ਕਰਾ ਕੇ ਪਲੇਨ ਆਈ ਥਿੰਕ ਜਿਹੜਾ ਉਹ ਏਅਰ ਇੰਡੀਆ ਖੜਿਆ ਅਤੇ ਉਹ ਆਪਣਾ ਹੀ ਆ। ਸੋ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਅਤੇ ਬਸ ਸਿੱਧਾ ਜਾ ਕੇ ਅਤੇ ਆਪਾਂ ਬੈਠੀਏ ਯਾਰ ਅਤੇ ਰਿਲੈਕਸ ਕਰੀਏ। ਟਾਇਰਡ ਗਾਇਜ਼ ਮੈਂ ਇੰਨਾ ਖੋ ਗਿਆ ਨਾ ਤੁਸੀਂ ਸੋਚ ਨਹੀਂ ਸਕਦੇ। ਮੈਂ ਕਦੀ ਸੋਨਾ 2 ਘੰਟੇ ਫਿਰ ਉੱਠ ਜਾਂਦਾ, ਸੋਨਾ 2 ਘੰਟੇ ਫਿਰ ਉੱਠ ਜਾਂਦਾ ਅਤੇ ਇੱਦਾਂ ਹੀ ਟਾਈਮ ਨਿਕਲ ਰਿਹਾ। ਗਾਇਜ਼ ਆਹ ਵਾਲਾ ਆਪਣਾ ਪਲੇਨ ਲੱਗਾ ਹੋਇਆ ਆ ਅਤੇ ਇਹ ਵਾਲੇ ਦੇ ਵਿੱਚ ਜਾਣਾ ਆ ਅਤੇ ਫਿਰ ਸਫ਼ਰ ਬਹੁਤ ਲੰਬਾ ਆ। ਹਜੇ ਤਾਂ ਪੂਰਾ ਸਫ਼ਰ ਹੋਇਆ ਵੀ ਨਹੀਂ ਆ ਅਤੇ ਇੱਥੋਂ 13.5 ਘੰਟੇ 13 ਘੰਟੇ ਦੀ ਆਪਾਂ ਨੂੰ ਹੈਗੀ ਆ। ਅਤੇ ਐਂਟਰ ਹੋਈਏ, ਐਂਟਰੈਂਸ ਉੱਧਰ ਹੀ, ਲਾਈਨ ਉੱਧਰ ਪਾਸੇ ਜਾ ਰਹੀ ਆ ਇੱਧਰ ਇੱਧਰੋਂ ਆ। ਯਾਰ ਕਹਿ ਤੁਸੀਂ ਦੇਖੋ ਕਿੱਡਾ ਵੱਡਾ ਇੰਜਣ ਹੁੰਦਾ ਆ ਪਲੇਨ ਦਾ, ਦੂਰੋਂ ਤਾਂ ਇੱਡੇ ਛੋਟੇ ਛੋਟੇ ਇੰਜਣ ਲੱਗਦੇ ਆ ਨਾ, ਬਟ ਜਦੋਂ ਕੋਲੋਂ ਦੇਖਦੇ ਹਾਂ ਤਾਂ ਅਸੀਂ ਦੇਖ ਸਕਦੇ ਹਾਂ। Later. ਕੈਸਾ ਕੇਕ, ਇੰਨਾ ਕੁ ਜ਼ਿਆਦਾ ਸਵਾਦ ਆ ਨਾ, ਬਿਊਟੀਫੁੱਲ ਆ। ਵਾਸ਼ਰੂਮ ਆਇਆ ਅਤੇ ਏਅਰ ਇੰਡੀਆ ਦੇ ਇੱਦਾਂ ਦੇ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹਾਂ ਛੋਟਾ ਜਿਹਾ ਹੀ ਆ ਬਸ, ਨਾਲ ਇੰਨਾ ਕੀ ਬਸ।
ਬਟ ਠੀਕ ਆ ਆਹ ਵਾਲਾ ਪਲੇਨ ਥੋੜਾ ਜਿਹਾ ਜ਼ਿਆਦਾ ਸਮੈਲੀ ਆ ਲੱਗ ਰਿਹਾ ਬਟ ਉਹਦੇ ਨਾਲੋਂ ਖਾ ਪੀ ਲਿਆ ਤੁਸੀਂ ਅੱਖਾਂ ਦੇ ਵਿੱਚ ਨੀਂਦ ਦੇਖ ਸਕਦੇ ਇੰਨੀ ਕੁ ਜ਼ਿਆਦਾ ਆਈ ਹੋਈ ਆ ਨਾ ਤੁਸੀਂ ਸੋਚ ਨਹੀਂ ਸਕਦੇ ਅਤੇ ਹੁਣ ਕਰਦੇ ਹਾਂ 3 ਘੰਟੇ ਦੀ ਫਲਾਈਟ ਰਹਿ ਗਈ ਆ ਅਤੇ 3 ਘੰਟੇ ਪੂਰੇ ਕਰਕੇ ਅਤੇ ਫਿਰ ਆਪਾਂ ਸਿਡਨੀ ਪਹੁੰਚ ਜਾਣਾ ਹੈ 13 ਘੰਟੇ ਲੱਗ ਗਿਆ ਲਗਾਤਾਰ ਮੈਨੂੰ ਘਰੋਂ ਚੱਲਿਆਂ ਨੂੰ ਇੰਨਾ ਹੋ ਗਿਆ ਟਾਈਮ ਟੋਟਲ 33 ਘੰਟੇ ਲੱਗਣੇ ਆ ਸੋ ਸਫ਼ਰ ਬਹੁਤ ਲੰਬਾ ਆ ਤਾਂ ਦੇਖ ਲਓ ਇੱਦਾਂ ਦੇ ਵਾਸ਼ਰੂਮ ਆ ਛੋਟੇ ਛੋਟੇ ਜਿਹੇ ਬਸ ਬਣਾਏ ਹੋਏ ਇਹਨਾਂ ਨੇ ਕਈ ਕਹਿੰਦੇ ਕਿ ਬਾਕੀ ਏਅਰਲਾਈਨਾਂ ਦੇ ਵਧੀਆ ਬਟ ਏਅਰ ਇੰਡੀਆ ਦੇ ਕੁਛ ਵਾਸ਼ਰੂਮ ਕੁਛ ਖਾਸ ਨਹੀਂ ਹੈ ਠੀਕ ਠਾਕ ਜੇ ਹੈਗੇ ਆ ਫਲਾਈਟ ਹੋ ਗਈ ਆ ਲੈਂਡ ਆਫਟਰ 13-13.5 ਘੰਟੇ ਲੈਂਡ ਹੋ ਗਈ ਸੀ 7:45 ਸਵੇਰ ਦੇ ਇੱਥੇ ਆਸਟ੍ਰੇਲੀਅਨ ਟਾਈਮ 'ਤੇ ਹੁਣ ਘੱਟੋ ਘੱਟ ਇਹਨਾਂ ਨੇ 1/2 ਘੰਟਾ ਵੇਟ ਕਰਾਈ ਇੱਥੇ ਬਿਠਾਈ ਰੱਖਿਆ ਮੇ ਬੀ ਇਹਨਾਂ ਨੂੰ ਜਗ੍ਹਾ ਨਹੀਂ ਮਿਲੀ ਇੱਥੇ ਆ ਲਾਉਣ ਲਈ ਤਾਂ ਹੁਣ ਉਤਾਰ ਰਹੇ ਆ ਟਾਈਮ ਕਾਫੀ ਲੱਗ ਗਿਆ 8:30 ਹੋ ਗਿਆ ਆਲਰੇਡੀ ਇੱਥੇ ਦੇਖਦੇ ਹੁਣ ਆਪਾਂ ਬੈਗੇਜ ਚੱਕੀਏ ਆਪਣੇ ਫਟਾਫਟ ਅਤੇ ਨਿਕਲੀਏ ਯਾਰ ਕਿਉਂਕਿ ਟਾਇਰਡ ਬਹੁਤ ਜ਼ਿਆਦਾ ਹੋ ਗਿਆ ਪਹੁੰਚ ਗਏ ਆਪਾਂ ਹੁਣ ਸਿਡਨੀ ਏਅਰਪੋਰਟ ਦੇ ਅੰਦਰ ਜਾਂਦੇ ਹਾਂ ਥੱਕ ਗਿਆ ਹਾਂ ਅਤੇ ਹੁਣ ਇਮੀਗ੍ਰੇਸ਼ਨ ਕਰਾ ਕੇ ਸਾਰਾ ਕੁਝ ਕਰਾ ਕੇ ਫਟਾਫਟ ਨਿਕਲੀਏ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਅਤੇ ਫਟਾਫਟ ਆਪਾਂ ਆਹ ਕੰਮ ਕਰਾ ਕੇ ਅਤੇ ਫਟਾਫਟ ਨਿਕਲੀਏ ਅਤੇ ਊਬਰ ਬੁੱਕ ਕਰੀਏ ਅਤੇ ਫਟਾਫਟ ਘਰ ਚੱਲੀਏ ਯਾਰ ਕਿਉਂਕਿ ਅੱਖਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਨੀਂਦ ਆ ਹਜੇ ਤੱਕ ਪੂਰੀ ਵੀ ਨਹੀਂ ਹੋਈ ਸਿਡਨੀ ਦਾ ਡਿਊਟੀ ਫਰੀ ਜਿੱਥੋਂ ਪਹਿਲਾਂ ਸਮਾਨ ਲੈ ਕੇ ਗਿਆ ਸੀ ਗਿਫਟ ਇੰਡੀਆ ਲਈ ਸਿਡਨੀ ਏਅਰਪੋਰਟ ਇਸ ਟਾਈਮ ਇੰਨਾ ਬਿਜ਼ੀ ਨਹੀਂ ਹੈ ਸਵੇਰ ਹੋਈ ਆ ਕਿਉਂਕਿ ਸਵੇਰੇ ਫਲਾਈਟਾਂ ਸ਼ੁਰੂ ਹੁੰਦੀਆਂ ਅਤੇ ਸਿਡਨੀ ਏਅਰਪੋਰਟ 10 ਵਜੇ 10:30 ਵਜੇ ਤੱਕ 1:30 ਵਜੇ ਤੱਕ ਹੀ ਰਾਤ ਦੀ ਲਾਸਟ ਫਲਾਈਟ ਹੁੰਦੀ ਹੈ ਉਸ ਤੋਂ ਬਾਅਦ ਕੋਈ ਫਲਾਈਟ ਨਹੀਂ ਜਾਂਦੀ ਕਿਉਂਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਏਅਰਪੋਰਟ ਬਣਿਆ ਹੋਇਆ ਦੈਟਸ ਵਾਈ ਥੈਂਕ ਗੋਡ ਹੁਣ ਤੁਰਨ ਨੂੰ ਮਿਲਿਆ ਕਿਉਂਕਿ ਬਹਿ ਕੇ ਬੱਸ ਹੋ ਗਈ ਯਾਰ ਹੁਣ ਮੈਂ ਸੋਚਦਾ ਕਿ ਜਿਹੜੇ ਲੋਕ ਆਫਿਸ ਜੋਬਾਂ ਵੀ ਕਰਦੇ ਆ ਬਹਿੰਦੇ ਆ ਚੇਅਰ ਦੇ ਉੱਤੇ ਅਤੇ ਉਹਨਾਂ ਲਈ ਵੀ ਬਹੁਤ ਔਖਾ ਆ ਜਿਹੜੇ ਹਾਰਡ ਕੰਮ ਕਰਦੇ ਉਹਨਾਂ ਲਈ ਵੀ ਔਖਾ ਆ ਅਤੇ ਬਸ ਆਪਾਂ ਸਾਰੇ ਲਗੇ ਚੱਕ ਲਿਆ ਅਤੇ ਹੁਣ ਆਪਾਂ ਬਾਹਰ ਆ ਗਏ ਹਾਂ ਜਿਹੜੀਆਂ ਦਵਾਈਆਂ ਸੀਗੀਆਂ ਬਸ ਉਹ ਮਾੜਾ ਜਿਹਾ ਉਹਨਾਂ ਨੇ ਦੇਖਿਆ ਕਿ ਜੇ ਤੁਹਾਡੇ ਤੋਂ ਮੈਡੀਸਿਨ ਆ ਤਾਂ ਮਾੜਾ ਚੈੱਕ ਕਰਦੇ ਆ ਮਤਲਬ ਖਲਾਇਆ ਨਹੀਂ ਮੇਰਾ ਬੈਗ ਥੈਂਕ ਗੋਡ ਅਤੇ ਹੁਣ ਆਪਾਂ ਆ ਗਏ ਬਾਹਰ ਅਤੇ ਗਾਇਜ਼ ਨਿਕਲਦੇ ਹਾਂ ਉਬਰ ਕਰਦੇ ਹਾਂ ਫਟਾਫਟ ਅਤੇ ਚੱਲੀਏ ਘਰ ਨੂੰ ਤਾਂ ਗਾਇਜ਼ ਇੰਨੀ ਜ਼ਿਆਦਾ ਸਿਡਨੀ 'ਚ ਗਰਮੀ ਆ ਅਤੇ ਕੱਪੜੇ ਪਾਏ ਅਤੇ ਗਰਮੀ ਲੱਗ ਰਹੀ ਆ ਹੁਣ ਮੈਂ ਸੋਚਦਾ ਕਿ ਫਟਾਫਟ ਆਹ ਆਪਾਂ ਉੱਧਰ ਜਾਈਏ ਅਤੇ ਉਬਰ ਪਿੱਕ ਕਰੀਏ ਅਤੇ ਉਬਰ ਆਲਰੇਡੀ ਬੁੱਕ ਕਰ ਦਿੱਤੀ ਆ ਦੇਖਦੇ ਡਰਾਈਵਰ ਆ ਗਿਆ ਹੁਣ ਇੱਥੇ ਜਿਹੜਾ ਪਿਕਅਪ ਪੁਆਇੰਟ ਬਣਿਆ ਉੱਥੋਂ ਉਬਰ ਡਰਾਈਵਰ ਆ ਰਿਹਾ ਆ ਹਜੇ 8 ਮਿੰਟ ਦੱਸ ਰਿਹਾ ਆ ਅਤੇ ਉਹਨੇ ਇੱਥੋਂ ਹੀ ਪਿਕਅਪ ਕਰਨਾ ਲਾਸਟ ਟਾਈਮ ਵੀ ਇੱਥੋਂ ਹੀ ਪਿਕਅਪ ਕੀਤਾ ਸੀ ਤਾਂ ਵਧੀਆ ਆ ਹੁਣ 8-10 ਮਿੰਟ ਇੱਥੇ ਵੇਟ ਕਰਦੇ ਹਾਂ ਗਾਇਜ਼ ਉਬਰ ਆਪਾਂ ਚੱਲਦੇ ਹਾਂ ਹਾਊ ਆਰ ਯੂ ਟੂਡੇ ਗੁੱਡ ਗੁੱਡ